सत श्री अकाल जी सारिਆਂ ਨੂੰ ਸਾਡੇ YouTube ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਦੀ ਵੀਡੀਓ ਬਹੁਤ ਜ਼ਿਆਦਾ ਸਪੈਸ਼ਲ ਹੈ। ਇਹ ਸਮਰ ਸਪੈਸ਼ਲ ਵੀਡੀਓ ਹੈ। ਇਹਦੇ ਵਿੱਚ ਆਪਾਂ ਕਾਟਨ ਦੇ ਸੂਟਾਂ ਤੇ ਨੀਡਲ ਵਰਕ ਕਰਕੇ ਘਰ ਵਿੱਚ ਹੀ ਸੂਟ ਤਿਆਰ ਕਰਨ ਦੇ ਲਈ ਆਪਾਂ ਡਿਜ਼ਾਈਨ ਨੇ ਜਿਹੜੇ ਉਹ ਐਡ ਕੀਤੇ ਨੇਗੇ। ਤੇ ਇਹਦੇ ਵਿੱਚ ਆਪਾਂ ਪ੍ਰਿੰਟਡ ਸੂਟਾਂ ਨੂੰ ਕਿਸ ਤਰ੍ਹਾਂ ਡਿਜ਼ਾਈਨ ਕਰਨਾ ਨੀਡਲ ਵਰਕ ਦੇ ਨਾਲ ਉਹ ਵੀ ਆਈਡੀਆਜ਼ ਆਪਾਂ ਸ਼ੇਅਰ ਕੀਤੇ ਹੋਏ ਨੇ। ਇਸ ਤੋਂ ਬਿਨਾਂ ਨੀਡਲ ਵਰਕ ਦੇ ਪਲੇਨ ਸੂਟਾਂ ਦੇ ਡਿਜ਼ਾਈਨ ਵੀ ਆਪਾਂ ਜਿਹੜੇ ਐਡ ਔਨ ਕੀਤੇ ਨੇ। डिज़ाइन तो पहलों तो ही बहुत ज़्यादा नीडल वर्क के मतलब चल रहे हैं, पर इस वीडियो के विच आपां लेटेस्ट डिज़ाइन ने जिहड़े पाए हुए ने। बाकी डिज़ाइन पाने किवें ने, इन्हां दे फ्लावर बनाने किवें ने, ये सारियां वीडियोज़ अपने चैनल ते ऑलरेडी अपलोड कीतियां होईयां ने। तुसीं चैनल ते विजिट करके तो ये सारियां वीडियोज़ जिहड़ियां ने वो देख सकदे होगे। तो इहदे विच आपां ना सौखे फुੱਲ लए ने ਤੇ ਜਿਹੜੇ ਕਿ ਬਿਗਨਰ ਭੈਣਾਂ ਨੇ ਜਿਹੜੀਆਂ ਉਹ ਵੀ ਬਣਾ ਸਕਦੀਆਂ ਨੇ। ਤੇ ਬਾਕੀ ਪ੍ਰਿੰਟਡ ਸੂਟਾਂ ਤੇ ਵੀ ਤੁਸੀਂ ਕਿਸ ਤਰ੍ਹਾਂ ਡਿਜ਼ਾਈਨ ਕਰ ਸਕਦੇ ਹੋ ਤੇ ਪਲੇਨ ਸੂਟਾਂ ਤੇ ਕਿਸ ਤਰ੍ਹਾਂ ਡਿਜ਼ਾਈਨ ਕਰ ਸਕਦੇ ਹੋ, ਇਹ ਸਾਰਾ ਹੀ ਇਸ ਵੀਡੀਓ ਦੇ ਵਿੱਚ ਦਿਖਾਇਆ ਗਿਆ। ਸੋ ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ ਜੀ।